ਇਹ ਜੀ ਲੋਰੀਗੇਟ ਇਹ ਮਾਸ਼ਰੂਮ ਸਕੂਲ ਦੇ ਸਾਹਮਣੇ ਇਹ ਅੱਜ ਦੀ ਸੇਵਾ ਚੱਲ ਰਹੀ ਹੈ। ਇਹ ਭਾਜੀ ਮਿਲੇ ਨੇ, ਇਹ ਵੀ ਬੜੇ ਇੰਪ੍ਰੈਸ ਹੋਏ ਨੇ ਵੇਖ ਕੇ। ਇੱਦਾਂ ਹੀ ਲੋਕ ਮਿਲਦੇ ਨੇ, ਐਪਰੀਸ਼ੀਏਟ ਕਰਦੇ ਨੇ ਤੇ ਚਲੋ ਵਧੀਆ ਲੱਗਦਾ। ਕੋਈ ਨਾ ਕੋਈ ਨੇਕ ਇਨਸਾਨ ਮਿਲ ਜਾਂਦਾ ਐਪਰੀਸ਼ੀਏਟ ਕਰਨ ਵਾਸਤੇ। ਤੇ ਹੁਣੇ ਉੱਥੋਂ ਬਾਲਟੀ ਚੋਂ ਲਮਕਾ ਦਿਆਂ ਜਾਨੇ ਕੱਪ ਬਣਾ ਕੇ ਉਹ ਦੇਖੋ ਬਾਲਟੀ ਆਈ। ਆ ਦੇਖੋ ਸਾਡੇ ਸਾਹਿਬ ਆ ਗਏ।